So hello guys, today we have another reading. The name of this reading is In or Out. Firstly, we have to discuss some questions and search some keywords from the questions. Here the big keywords are the ears. Where the ears are mentioned. And there are some filling the blanks. Where the Britain, further education colleges in Britain were originally not worried about student dropout. Okay, further education है जिहड़ी ब्रिटेन दे विच ओ originally worried नहीं हैगे about student जिहड़े drop out कर रहे ने college छड़ रहे ने because student did not leave college. क्योंकि जिहड़े student ओ leave नहीं करदे college for the fear of की दे डर ਤੇ ਕਰਨ ਤੇ ਆਪਾਂ ਇੱਕ ਲੱਭਣੇ ਨੇ ਈਅਰਸ ਲੱਭਣੇ ਨੇ ਇਨ ਦ ਫਰਸਟ ਲਾਈਨ ਵੀ ਸਰਚ ਇਜ਼ ਬ੍ਰਿਟੇਨ ਅੰਡਰ ਐਜੂਕੇਸ਼ਨ ਕਾਲਜ ਡ੍ਰੌਪ ਆਊਟ ਓਰੀਜਨਲ ਕੀ ਕਹਿੰਦਾ ਦ ਬ੍ਰਿਟੇਨ ਫਰਦਰ ਐਜੂਕੇਸ਼ਨ ਕਾਲਜਿਸ did not traditionally have any concern कोई matter नहीं हैगा उन्हें concern नहीं हैगा about student dropout the student dropout करने because the origin of the sector were in the vocationally apprenticeship training for employers where The apprentices could not drop out without endangering their job. ਕੀ ਕਹਿੰਦਾ ਜਿਹੜੇ ਕਿਉਂ ਨਹੀਂ ਹੈਗੇ ਬਿਕੋਜ਼ ਕਹਿੰਦਾ ਜਿਹੜਾ ਇਹ ਸੈਕਟਰ ਹੈ ਟ੍ਰੇਨਿੰਗ ਦਾ ਜਿੱਥੇ ਕਹਿੰਦਾ ਸਿਖਲਾਈ ਹੈ ਜਿਹੜੀ ਕੁਡ ਨਾਟ ਡਰੋਪ ਆਊਟ ਸਟੂਡੈਂਟਸ ਹੈ ਜਿਹੜੇ ਸਿੱਖਣ ਵਾਲੇ ਹੈਗੇ ਉਹ ਡਰੋਪ ਆਊਟ ਨਹੀਂ ਕਰਦੇ ਵਿਦਆਊਟ ਕਿਹਦੇ ਵਿਦਆਊਟ ਇੰਡੇਂਜਰਿੰਗ ਦੇਰ ਜੋਬ ਕਿਉਂਕਿ ਉਹਨਾਂ ਨੂੰ ਡਰ ਹੁੰਦਾ ਜੋਬ ਦਾ ਇੱਥੇ ਆਪਣਾ ਫੋਰਥ ਕੁਐਸਚਨ ਆਪਾਂ ਨੂੰ ਮਿਲ ਗਿਆ ਡਿਡ ਨਾਟ ਲੀਵ ਕਾਲਜ ਫੋਰ ਦਾ ਫੀਅਰ ਆਫ ਕਾਹਦਾ ਡਰ ਹੁੰਦਾ ਉਹਨਾਂ ਨੂੰ ਕਿ ਜੋਬ ਨਾ ਮਿਲੇ ਇੰਡੇਂਜਰਿੰਗ ਦੇਅਰ ਜੋਬ ਇਹ ਪੂਰਾ ਹੋਊਗਾ ਇੰਡੇਂਜਰਿੰਗ ਦੇਅਰ ਜੋਬ ਠੀਕ ਹੈ ਫੋਰਥ ਕੁਐਸਚਨ ਮਿਲ ਗਿਆ ਉਸ ਤੋਂ ਨੈਕਸਟ ਕੁਐਸਚਨ ਪੜ੍ਹਦੇ ਨੇ ਅਕੋਰਡਿੰਗ ਟੂ ਦਾ ਰਾਈਟਰ ਦੇ ਅਕੋਰਡਿੰਗ ਨਾ ਫਲੋਸਫੀ ਐਟ ਦੀ ਫਰਦਰ ਐਜੂਕੇਸ਼ਨ ਕਾਲਜਿਸ ਵਾਸ ਫਲੋਸਫੀ ਕੀ ਹੈ ਕਹਿੰਦਾ ਫਰਦਰ ਐਜੂਕੇਸ਼ਨ ਕਾਲਜਿਸ ਦੇ ਵਿੱਚ ਫਲੋਸਫੀ ਲੱਭਣੀ ਹੈ ਆਪਾਂ ਕਹਿੰਦਾ ਫਲੋਸਫੀ ਵਾਸ ਦ ਫਲੋਸਫੀ ਵਾਸ ਮੇਨਲੀ ਲਿਬਰਲ ਵਿਦ ਦਾ ਸਟੂਡੈਂਟ ਰਿਗਾਰਡ ਐਜ ਦਾ ਅਡਲਟ ਐਜ ਅਡਲਟ ਹੂ ਸ਼ੁੱਡ ਨਾਟ ਹੈਵਿਲੀ ਮੋਨੀਟਰ ਜਿਹੜੇ ਮੋਨੀਟਰ ਨਹੀਂ ਕੀਤੇ ਜਾਂਦੇ ਉਹਨਾਂ ਨੂੰ ਫਰੀ ਛੱਡਿਆ ਜਾਂਦਾ ਟੂ ਮੇਕ ਦੇਅਰ ਓਨ ਡਿਸੀਜ਼ਨ ਔਰ ਡਿਸੀਜ਼ਨ ਵਾਸਤੇ ਫਲੋਸਫੀ ਕੀ ਹੈ ਫਲੋਸਫੀ ਵਾਜ ਮੇਨਲੀ ਲਿਬਰਲ ਆਪਣਾ ਫਿਫਥ ਕੁਐਸਚਨ ਇੱਥੋਂ ਆਉਂਦਾ ਵਾ ਮੇਨਲੀ ਲਿਬਰਲ ਐਜ ਪੀਪਲ ਬਿਕਮ ਮੋਰ ਅਵੇਅਰ ਆਫ ਇਕੁਅਲ ਓਪਰਚੁਨਿਟੀ ਜ਼ਿਆਦਾ ਅਵੇਅਰ ਹੋ ਗਏ ਅਵੇਅਰ ਹੋ ਗਏ ਉਹ ਇਕੁਅਲ ਓਪਰਚੁਨਿਟੀ ਤੋਂ ਕਾਲਜਿਸ ਇਨਕਰੇਜ ਸਟੂਡੈਂਟ ਇਨਕਰੇਜ ਕਰਦੀ ਹੈ ਫਰੋਮ ਅੰਡਰ ਰੀਪ੍ਰਜੈਂਟਡ ਗਰੁੱਪ ਇਹ ਆਪਾਂ ਨੂੰ ਕੀਵਰਡ ਮਿਲ ਗਿਆ ਇਸ ਤੋਂ ਐਜ਼ ਅ ਮੂਵ ਟੂ ਕਿੱਧਰ ਮੂਵ ਕਰਦੀ ਹੈਗੀ ਇਕੁਅਲ ਓਪਰਚੁਨਿਟੀ ਅੰਡਰ ਰੀਪ੍ਰਜੈਂਟਡ ਗਰੁੱਪ ਆਪਾਂ ਨੂੰ ਨੈਕਸਟ ਪੈਰੇ ਦੇ ਵਿੱਚ ਇਹ ਮਿਲਦਾ ਗਾ ਦ ਇਕੁਅਲ ਓਪਰਚੁਨਿਟੀਜ਼ ਵਿਦ ਐਨ ਇਨਕਰੀਜ਼ਡ ਕੌਨਸਾਈਸਨੈਸ ਸਮਝ ਦੇ ਕਾਰਨ ਆਫ ਇਕੁਅਲ ਓਪਰਚੁਨਿਟੀ ਦ ਫੋਕਸ ਆਫ ਫਰਦਰ ਐਜੂਕੇਸ਼ਨ ਕਾਲਜਿਸ ਮੂਵਡ ਟੂ ਕਿੱਧਰ ਮੂਵ ਕਰ ਰਿਹਾ ਵਾਈਡਨਿੰਗ ਪਾਰਟੀਸਪੇਸ਼ਨ ਇਨਕਰੇਜਿੰਗ ਇਨ ਟੂ ਕਾਲਜਿਸ ਸਟੂਡੈਂਟ ਫਰੋਮ ਪ੍ਰੀਵੀਅਸਲੀ ਅਨ ਰਿਪ੍ਰਜੈਂਟਡ ਗਰੁੱਪਸ ਕਿੱਧਰ ਮੂਵ ਕਰ ਰਿਹਾ ਮੂਵ ਟੂ
वाइंडनिंग पार्टिसिपेशन, ये तो अपना सिक्स कम से ऊपर बंद है वाइंडनिंग पार्टिसिपेशन। ठीक है, उस तो बाद अपना अगले क्वेश्चन में चलते हैं। कहना एचएमआई इज रिपोर्ट, एचएमआई रिपोर्ट फोकस्ड ऑन कंपटीशन रेट, फोकस कर दी कंपटीशन रेट के उत्ते, बेस्ड ऑन कहदे बेस के उत्ते, ऑफ रीजन फॉर स्टूडेंट डिपार्चर फ्रॉम कॉलेज की बेस्ड ऑन कहदे ते बेस कर दी है, कि रीजन की है अगर स्टूडेंट छड़न का, बेस्ड ऑन लभना आपां। ठीक है, आपां नूं इत्थे बेस्ड ऑन मिल गया। However, कहना दिस रिपोर्ट, जी रिपोर्ट है, वॉज बेस्ड ऑन अकेडमिक स्टाफ एक्सप्लेनेशन, इस देते बेस्ड है अकेडमिक स्टाफ की एक्सप्लेनेशन से, ऑफ वाई स्टूडेंट हैड लैफ्ट, क्यों स्टूडेंट छड़ रहे हैं। इतों अपना आंसर बन गया सैवंथ, अकेडमिक स्टाफ एक्सप्लेनेशन डिपेंड कर दी है, बेस्ड कहते हैं अकेडमिक स्टाफ एक्सप्लेनेशन के उत्ते, सैवंथ आंसर भी बन गया। उस तो बाद आप 19 दिता है, ईयर दिता है इन अर्ली 19, पोलिटिकल सिचुएशन बोथ ब्रिटेन ते यूएस जेडे डिमांड करते हैं कभी, ऑफ अ ड्रास्टिक, ड्रास्टिक लभना अपन, इतना ड्रास्टिक मिल गया, ब्रिटेन यूएस लभना गया, अपना ब्रिटेन मिल गया, यूएस मिल गया। कहता मीन वाइल ब्रिटेन हैड बीन गोइंग थ्रू दिस रेवोल्यूशन एंड इन पैरलर टू दिस पॉलिटिक, गोइंग थ्रू होंगे इस रेवोल्यूशन तो पैरलर नाल चलता है पॉलिटिक्स के, ऑफ आ यूएस, यूएस की पॉलिटिक्स के, ब्रिटेन तो यूएस दोनों मिल गए अपन। की प्रिंसीपल वाज, की प्रिंसीपल जरा की है, द नीड टू रिड्यूस टैक्सेशन ड्रास्टिकली, की प्रिंसीपल की है कि उन्होंने लोड है कि टैक्सेशन रिड्यूस है, टैक्सेशन वो रिड्यूस किया जाए ड्रास्टिकली। इतने अपन अगे अपन रीडिंग से ड्रास्टिकली दिता है, इतने अपन दिता है ड्रास्टिक, तो ये करके अपन सेंस चेंज करनी पेगी, ड्रास्टिक डिमांड नीड डिमांड आ ड्रास्टिक रिडक्शन टेस्ट टैक्स, ज डिडक्शन टैक्स आऊगा ज रिडक्शन टैक्स आऊगा ज रिड्यूस टैक्सेशन आऊगा, रिड्यूस टैक्सेशन नहीं आता, रिड्यूस टैक्सेशन अपन दिता है, तो आप जो एडवर्ब है ये चेंज करके, ये करके अपन चेंज करना पड़ेगा, रिडक्शन टेस्ट आऊ टैक्स आऊगा, ये अपन मिल गया। उस तो बाद अपने ईयर आ गया अपने के लिए 91, 93, 94, 91 की गल इत्थे की गई है, 91 दे विच की है, कहिंदा अपना इत्थे पढ़दे हां, कहिंदा अ टर्निंग पॉइंट केम इन 1991, टर्निंग पॉइंट आ जिहड़ा 1991 दे विच आया, विद द पब्लीकेशन ऑफ अ रिपोर्ट, किहदे नाल आया, पब्लीकेशन अ रिपोर्ट हुई ऑन कंपीटीशन रेट, कंपीटीशन दे रेट दे उत्ते एक पब्लीकेशन हुई है जिहड़ी कि गवर्नमेंट द्वारा की गई है, फॉर जी गवर्नमेंट द्वारा की है बड़ी देर, फॉर एजुकेशन, एजुकेशन के वास्ते अपन की आंसर मिलता है, चो क्या डाटा ऑन स्टूडेंट कॉम्पीटिशन रेट फॉर फरदर एजुकेशन, एजुकेशन वास्ते आर पब्लिश्ड, पब्लिश होया जरा जी रिपोर्ट, जी कॉम्पीटिशन रेट उत्ते सबमिट हुई है, पब्लिश हुई है फॉर फरदर एजुकेशन, इतों अपना आंसर बनता सिक्स। ठीक है, 1993 ये अपन बड़े सौखे लभे, 1993 इतने पे अपना इतों लाइन स्टार्ट हो रही है, जड़ी हो रही है, हाउएवर इन द अर्ली 90s, 90s दे विच, अर्ली 90s दे विच द ऑडिट कमीशन विद ऑफिस ऑफ स्टैंडर्ड इन एजुकेशन, जो ऑफिस है न्यू वर्जन ऑफ एच एम आई, टर्नड अ स्पॉटलाइट ऑन ऑन टू
ਮਤਲਬ ਨਿਗਾਹ ਪਾਉਂਦਾ ਉਸ ਤੇ, ਕਾਹਦੇ ਉੱਤੇ? ਫਰਦਰ ਐਜੂਕੇਸ਼ਨ ਐਂਡ ਪਬਲਿਸ਼ਡ ਅ ਸੈਮੀਨਾਰ ਰਿਪੋਰਟ, ਜਿਹੜੀ ਪਬਲਿਸ਼ ਕਰਦੇ ਆ ਸੈਮੀਨਾਰ ਰਿਪੋਰਟ। ਸੈਮੀਨਾਰ ਮੀਨ ਹੁੰਦਾ ਇਨਫਲੂਐਂਸ ਰਿਪੋਰਟ। ਇੱਕ ਫਰਦਰ ਐਜੂਕੇਸ਼ਨ ਦੇ ਕਰ ਫਰਦਰ ਐਜੂਕੇਸ਼ਨ ਦੇ ਉੱਤੇ ਉਹਨੇ ਚੰਨ ਪਾਇਆ ਗਾ ਅਤੇ ਪਬਲਿਸ਼ ਕੀਤਾ ਇੱਕ ਇਨਫਲੂਐਂਸ ਰਿਪੋਰਟ। ਆਪਣਾ ਬਿਜ਼ਨਸ ਦਾ ਨਾਮ ਆ ਗਿਆ ਵਿੱਚ ਆਈ ਸ਼ੋਨ ਦਾ ਡਰੋਪ ਆਊਟ ਵਾਜ ਹੈਪਨਡ ਹੈਪਨਿੰਗ ਔਨ ਦਾ ਸਿਗਨੀਫਿਕੈਂਟ ਸਕੇਲ। ਜਿਹੜਾ ਡਰੋਪ ਆਊਟ ਆ ਉਹ ਬਹੁਤ ਵੱਡੇ ਪੱਧਰ 'ਤੇ ਹੋ ਰਿਹਾ ਗਾ। ਇਨਫਲੂਐਂਸ ਰਿਪੋਰਟ, ਫਰਦਰ ਐਜੂਕੇਸ਼ਨ ਅਤੇ ਵੱਡੇ ਪੱਧਰ ਦੇ ਉੱਤੇ ਆਪਣਾ ਡਰੋਪ ਆਊਟ ਹੋ ਰਿਹਾ। ਕੀ ਆਨਸਰ ਮਿਲਦਾ ਆਪਾਂ ਨੂੰ? ਦ ਇਨਫਲੂਐਂਸ ਰਿਪੋਰਟ ਐਂਡ ਇਨਫਲੂਐਂਸ ਰਿਪੋਰਟ ਸ਼ੋਇੰਗ ਦੈਟ ਨੋਨ ਕੰਪਟੀਸ਼ਨ ਰੇਟ, ਜਿਹੜਾ ਕਿ ਡਰੋਪ ਆਊਟ ਹੈਗਾ, ਆਰ ਸਿਗਨੀਫਿਕੈਂਟਲੀ ਹਾਈ ਇਜ਼ ਪਬਲਿਸ਼ਡ। ਉਹ ਪਬਲਿਸ਼ ਹੋਇਆ, ਸਿਗਨੀਫਿਕੈਂਟਲੀ ਹਾਈ ਹੈ, ਬਹੁਤ ਵੱਡੇ ਪੱਧਰ 'ਤੇ ਵੱਧ ਰਿਹਾ ਉਹ, ਜਿਹੜਾ ਉਹ ਪਬਲਿਸ਼ਡ ਹੋਇਆ। ਇੱਕ ਇਨਫਲੂਐਂਸ ਰਿਪੋਰਟ ਜਿਹੜੀ ਸ਼ੋਅ ਕਰਦੀ ਹੈਗੀ। ਇਹ ਤਾਂ ਆਪਣਾ ਆਨਸਰ ਆਉਂਦਾ ਥਰਡ। ਉਸ ਤੋਂ ਬਾਅਦ 1994 ਵੱਲ ਚੱਲਦੇ ਆਪਾਂ। 1994 ਮਿਲ ਗਿਆ ਆਪਾਂ ਨੂੰ। ਕਹਿੰਦਾ ਐਜ਼ ਅ ਪਾਰਟ ਆਫ ਦਿਸ ਅ ਨਿਊ ਸੀਰੀਜ਼ ਆਫ ਪ੍ਰਿੰਸੀਪਲ ਆਫ ਫੋਰ ਫੰਡਿੰਗ, ਇੱਕ ਨਵੀਂ ਸੀਰੀਜ਼ ਜਿਹੜੀ ਪ੍ਰਿੰਸੀਪਲ ਆਫ ਫੰਡਿੰਗ ਉੱਤੇ ਐਂਡ ਬੀਡਿੰਗ ਵਰ ਡਿਵੈਲਪਡ, ਅਤੇ ਬੀਡਿੰਗ ਜਿਹੜੀ ਡਿਵੈਲਪ ਹੋਈ ਹੈ ਵਿੱਚ ਇਨਕਾਰਪੋਰੇਟ ਸਰਵ ਫਾਈਨੈਂਸ਼ੀਅਲ ਪਲੈਨਿਟੀਜ਼, ਜਿਹੜੀ ਕੀ ਕਰਦੀ ਹੈਗੀ ਗੰਭੀਰ ਪੈਸੇ ਦੇ ਫਾਈਨੈਂਸ਼ੀਅਲ ਪਲੈਨਿਟੀ ਕਰਦੀ ਹੈਗੀ ਫੋਰ ਸਟੂਡੈਂਟ ਡਰੋਪ ਆਊਟ। ਜਿਹੜੇ ਸਟੂਡੈਂਟ ਡਰੋਪ ਆਊਟ ਹੋ ਜਾਂਦੀ ਹੈ ਉਹਨਾਂ ਦੇ ਕਰਕੇ, ਜਿਹੜੀ ਕਿ ਇਨਕਾਰਪੋਰੇਟ ਗੰਭੀਰ ਪੈਨਲਟੀ ਪਾਉਂਦੀ ਹੈਗੀ ਜਿਹੜੇ ਸਟੂਡੈਂਟ ਕਰ ਦਿੰਦੇ ਆ ਉਹਨਾਂ ਦੇ ਕਰਕੇ। ਪ੍ਰਿੰਸੀਪਲ ਆਫ ਫੰਡਿੰਗ ਹੈਗੀ ਜਿਵੇਂ ਸਵੀਅਰ ਫਾਈਨੈਂਸ਼ੀਅਲ ਪੈਨਲਟੀਜ਼ ਹੈਗੀ। ਇੱਥੋਂ ਆਪਣਾ ਕੀ ਆਨਸਰ ਬਣਦਾ ਹੈਗਾ? ਕਹਿੰਦਾ ਸਵੀਅਰ ਪੈਨਲਟੀਜ਼ ਫੋਰ ਡਰੋਪ ਆਊਟ ਜਿਹੜੇ ਸਟੂਡੈਂਟ ਸੀਗੇ ਉਹਨਾਂ ਦੇ ਕਰਕੇ ਆਰ ਡਿਵੈਲਪਡ ਐਜ ਅ ਪਾਰਟ ਆਫ ਕਾਲਜ ਫੰਡਿੰਗ ਮੈਕਨਿਜ਼ਮ। ਫੰਡਿੰਗ ਵੀ ਆਪਾਂ ਨੂੰ ਆ ਗਿਆ ਸੀਗਾ, ਡਰੋਪ ਆਊਟ ਵੀ ਮਿਲ ਗਿਆ ਸੀ ਆਪਾਂ ਨੂੰ, ਸਰਵ ਪੈਨਲਟੀਜ਼ ਵੀ ਮਿਲ ਗਿਆ ਸੀ। ਇੱਥੋਂ ਆਪਣਾ ਆਨਸਰ ਆਉਣੀ ਆ ਫਸਟ। ਉਸ ਤੋਂ ਬਾਅਦ ਕਹਿੰਦਾ ਦ ਰਿਪੋਰਟ ਅਨਫਿਨਿਸ਼ਡ ਬਿਜ਼ਨਸ, ਜਿਹੜਾ ਅਨਫਿਨਿਸ਼ਡ ਬਿਜ਼ਨਸ ਹੈ ਦੀ ਰਿਪੋਰਟ ਅਨਫਿਨਿਸ਼ਡ ਬਿਜ਼ਨਸ ਕੀ ਰਿਪੋਰਟ ਕਰਦਾ ਹੈਗਾ। ਅਨਫਿਨਿਸ਼ਡ ਬਿਜ਼ਨਸ ਆਪਾਂ ਉੱਥੇ ਮਿਲ ਗਿਆ ਸੀ, ਅਨਫਿਨਿਸ਼ਡ ਬਿਜ਼ਨਸ ਕੀ ਹੈਗਾ। ਫਰਦਰ ਐਜੂਕੇਸ਼ਨ ਕਹਿੰਦਾ ਪਬਲਿਸ਼ ਕੀਤੀ ਇਨਫਲੂਐਂਸ ਰਿਪੋਰਟ ਜਿਹੜੀ ਵਿੱਚ ਸ਼ੋਅ ਕਰਦੀ ਜਿਹੜੀ ਡਿਪੈਂਡ ਜਿਹੜੀ ਸਕੇਲ ਹੈ ਵੱਡੇ ਪੱਧਰ 'ਤੇ ਹੈ। ਕ੍ਰੂਸ਼ਲ ਗਿਵਿੰਗ ਗਿਵਨ ਦਾ ਪੋਲੀਟਿਕ ਐਟ ਆਫ ਦੀ ਸੇਮ ਆਫ ਦਾ ਟਾਈਮ ਐਟਰੀਬਿਊਟ ਦ ਕੋਸਟ ਆਫ ਟੂ ਦਾ ਸਟੇਟ ਆਫ 5 ਮਿਲੀਅਨ। ਆਰਗਿਊਇੰਗ ਦੈਟ, ਕੀ ਆਰਗਿਊ ਕਰਦਾ ਹੈਗਾ ਜਿਹੜਾ ਇਹ ਬਿਜ਼ਨਸ ਹੈ, ਆਰਗਿਊ ਦੈਟ ਦਿਸ ਵਾਜ ਅ ਵੇਸਟ ਆਫ ਪਬਲਿਕ ਮਨੀ, ਜਿਹੜੀ ਪਬਲਿਕ ਮਨੀ ਦਾ ਇਹ ਵੇਸਟ ਹੋ ਰਿਹਾ ਹੈਗਾ। ਇੱਥੋਂ ਆਪਣਾ ਆਨਸਰ ਬਣ ਗਿਆ ਸੀ ਲਿੰਕ ਡਰੋਪ ਆਊਟ ਆਫ ਵੇਸਟਿੰਗ ਆਫ ਮਨੀ, ਜਿਹੜਾ ਡਰੋਪ ਆਊਟ ਹੈ ਉਹ ਵੇਸਟਿੰਗ ਆਫ ਮਨੀ ਹੋ ਰਿਹਾ ਹੈਗਾ। ਠੀਕ ਹੈ, ਦ ਨਿਊ ਸੀਰੀਜ਼ ਆਫ ਪ੍ਰਿੰਸੀਪਲ, ਨਵੀਂ ਸੀਰੀਜ਼ ਜਿਹੜੀ ਪ੍ਰਿੰਸੀਪਲ ਦੀ ਡਿਵੈਲਪਡ ਇਨ 1994 ਦੇ ਵਿੱਚ ਬਾਏ ਦਾ FEFC। 1994 ਲੱਭਣਾ ਹੈਗਾ ਕਿਹੜੀ ਨਵੀਂ ਸੀਰੀਜ਼ ਜਿਹੜੀ ਪ੍ਰਿੰਸੀਪਲ ਡਿਵੈਲਪ ਹੋਈ ਹੈ। ਨਿਊ ਸੀਰੀਜ਼ ਆਫ ਪ੍ਰਿੰਸੀਪਲ ਡਿਵੈਲਪਡ ਇਨ, ਇਹਦੇ ਵਿੱਚ ਨਵੀਂ ਸੀਰੀਜ਼ ਆਫ ਪ੍ਰਿੰਸੀਪਲ ਕਿਹੜੀ ਡਿਵੈਲਪ ਹੋਈ ਹੈਗੀ, ਜਿਹੜੀ ਪ੍ਰਿੰਸੀਪਲ ਆਫ ਫੰਡਿੰਗ ਦੀ ਡਿਵੈਲਪ ਹੋਈ ਹੈ, ਬਿਡਿੰਗ ਦੀ ਡਿਵੈਲਪ ਹੋਈ ਹੈ, ਇਹ ਪੈਨਲਟੀ ਲਾਉਂਦੀ ਹੈਗੀ। ਇਨ ਸੈਂਸ ਦਿਸ ਦਾ ਸਿਸਟਮ ਦੈਟ ਆਲਮੋਸਟ ਆਲ ਦਾ ਸਟੇਟ ਫੰਡਿੰਗ ਇਜ਼ ਅਟੈਚ ਟੂ ਦਾ ਇੰਡੀਵਿਜੁਅਲ ਸਟੂਡੈਂਟ, ਜਿਹੜੀ ਸਟੇਟ ਫੰਡਿੰਗ ਹੈ ਜਿਹੜੀ ਉਹ ਅਟੈਚ ਕੀਤੀ ਜਾਂਦੀ ਹੈ ਇੰਡੀਵਿਜੁਅਲ ਸਟੂਡੈਂਟ ਨੂੰ। ਦੇਅਰ ਇਜ਼ ਅ ਫੰਡਿੰਗ ਫੋਰ ਇਨੀਸ਼ੀਅਲ ਐਡਵਾਈਸ ਔਰ ਗਾਈਡੈਂਸ, ਜਿਹੜੀ ਫੰਡਿੰਗ ਹੈ ਉਹ ਇਨੀਸ਼ੀਅਲ ਐਡਵਾਈਸ ਅਤੇ ਗਾਈਡੈਂਸ ਦੀ ਹੁੰਦੀ ਹੈਗੀ, ਲਈ ਹੁੰਦੀ ਹੈ ਔਨ ਕੋਰਸ ਡਿਲੀਵਰੀ, ਜਦੋਂ ਕੋਰਸ ਖਤਮ ਹੋ ਜਾਂਦਾ ਹੈ, ਐਂਡ ਸਟੂਡੈਂਟ ਅਚੀਵਮੈਂਟ, ਅਤੇ ਸਟੂਡੈਂਟ ਜਦੋਂ ਅਚੀਵ ਕਰ ਲੈਂਦਾ
बट इफ स्टूडेंट ड्रॉप आउट, जे कहना स्टूडेंट ड्रॉप आउट कर जे, द कॉलेज लूज दैट फंडिंग इमीडिएटली। जो ना स्टूडेंट छड जांदा गा तो कॉलेज लूज कर देता वो फंडिंग उदो ही। सो दैट लॉस ऑफ स्टूडेंट इन द फर्स्ट टर्म लीड टू एन इमीडिएट लॉस ऑफ फंडिंग फॉर द अदर टू टर्म्स। जेडे 3 साल जिमें कोर्स होंगे क्या फस्ट टर्म के स्टूडेंट है जरा छड जे तो जी इमीडिएट उन्होंने जी लॉस हो जूगा फॉर नैक्सट टू टर्म अदर टू टर्म्स के वास्ते, अगले 2 साल वास्ते उन्होंने फंडिंग जी रुक जूगी। नॉट सरप्राइजिंगली दिस फोकस द कंसर्न ऑफ कॉलेज, दिस फोकस्ड द कंसर्न ऑफ कॉलेज, कॉलेज का की कंसर्न से इमीडिएटली एंड शार्पली ऑन नीड टू इम्प्रूव स्टूडेंट रिटेंशन रेट। कि उन्होंने फोकस कहते हो गया कि स्टूडेंट्स का जरा रिटेंशन रेट आ इंप्रूव करने की लोड़ है। ये कारण की होगा स्टूडेंट का कॉलेज कंसर्न हो गया कि फोकस कर लग गए कि उन्हें इंप्रूव किया जरा जाए स्टूडेंट की रिटेंशन रेट में। इतों अपना आंसर बनता है मीट कॉलेजिज हैड टू टर्न देयर इमीडिएटली रिटेंशन टू इंप्रूव स्टूडेंट रिटेंशन रेट। मतलब कि अगर स्टूडेंट जोड़े कॉलेजिज हैड टू टर्न देयर इमीडिएट रिटेंशन, तो वह अपनी अटेंशन देने लग गए टू इंप्रूव कद अटेंशन देने लग गए, किनू अटेंशन देने लग गए इंप्रूव करने वास्ते स्टूडेंट का रिटेंशन रेट। The attempt to reduce the student dropout rate were hindered because जिहड़े अटैम्प सीगे रिड्यूस करने वास्ते स्टूडेंट दे ड्रॉप आउट रेट नूं ओहो रुका उन्हां च रुकावट आउण लग गई। कातों आउण लग गई? बिकॉज क्यों आउण लग गई? रिटेंशन रेट रुकावट आने लगी कि पढ़ते हैं रीसेंटली देर फॉर देर हैज़ बिन कंसीडरेबल एफर्ट टू इंप्रूव रिटेंशन रेट बट पर कहते पॉइंट आउट देर वॉज नो बॉडी ऑफ रिसर्च, देर वॉज नो बॉडी ऑफ रिसर्च, कोई भी किसी ने भी रिसर्च नहीं की ऑन विच टू बेस स्ट्रैटेजीज कि बेस स्ट्रैटेजीज केड़िया ने, उन्होंने उत्ते किसी ने भी रिसर्च नहीं की। इतों अपना आंसर बनता है ए देर वॉज लैक ऑफ रिसर्च डाटा, कोई रिसर्च डाटा नहीं सीगा उन्होंने कोले ऑन कि विच टू बेस स्ट्रैटेजीज किड़िया बेस स्ट्रैटेजीज ने, तो अपना आंसर ए है। फर्दर हिंडरेंस कहना एक होर हिंडरेंस जी रुकावट है इन रिड्यूसिंग द स्टूडेंट ड्रॉप आउट रेट वर, दूजी की रुकावट सी होर की रुकावट सी उस तो अगे चल रहे एंड अडिशनल कंपलैक्सिटी वॉज दैट कॉलेज हैड बीन स्लो टू कंप्यूटराइजिंग देयर स्टूडेंट डाटा, स्टूडेंट डाटा जरा स्लो करते कंप्यूटराइज कंप्यूटर से स्लो चढ़ाते स्टूडेंट का डाटा एंड मोस्ट कॉलेज वर इन द पोजिशन, तो ज़्यादातर कॉलेज जो पोजिशन कि पोजिशन ऑफ नोट नोइंग वट द रिटेंशन रेट, वट देयर रिटेंशन रेट तो उन्होंने रिटेंशन रेट की है वह जानते ही नहीं सके, वर और एनी पैटर्न इनवॉल्व तो ज कोई पैटर्न इनवॉल्व है। तीन चीज़ अपन मिले कंप्यूटराइजिंग डाटा मिलेगा तो जानते ही रिटेंशन रेट की है तो पैटर्न भी नहीं पता से उन्होंने एग्जिस्ट करता कि नहीं इनवॉल्व करता कि नहीं करता। इस दे नाल एक मिलता जुलता एक होर क्वेश्चन सीगा कॉलेज नॉट नोइंग द रिटेंशन रेट वेयर द पैटर्न इनवॉल्व, तो ये दो चीज़ा ने, ये तीन चीज़ा ने, इस करके आंसर आ गया है कॉलेज स्लोनैस स्लो करते कंप्यूटराइजिंग डाटा जानते ही रिटेंशन रेट तो पैटर्न नहीं पता सीगा कि एग्जिस्ट करता कि करता नहीं इनवॉल्व करता कि नहीं करता। कॉलेज स्ट्रैटेजीज टू डील विद द प्रॉब्लम, कॉलेज की स्ट्रैटेजीज
टू डील विद द प्रॉब्लम ऑफ लोअर टेंशन, ਜਿਹੜੀਆਂ ਡੀਲ ਕਰਦੀਆਂ ਸੀਗੀਆਂ ਲੋਅਰ ਟੈਨਸ਼ਨ ਨੂੰ ਜਾਂ ਟੈਨਸ਼ਨ ਨੂੰ। ਉਸ ਤੋਂ ਅੱਗੇ ਪੜ੍ਹਦੇ ਆਪਾਂ ਜਿਵੇਂ ਵੇਅਰ ਡਾਟਾ ਡਿਡ ਐਗਜ਼ਿਸਟ ਇਟ ਵਿਲ ਹੈਲਡ ਸੈਪਰੇਟਲੀ ਬਾਏ ਆਈਦਰ ਐਡਮਿਨਿਸਟ੍ਰੇਟਿਵ ਔਰ ਅਕੈਡਮਿਕ ਸਟਾਫ ਵਿਦ ਪੂਅਰ ਕਮਿਊਨੀਕੇਸ਼ਨ ਬਿਟਵੀਨ ਦੀਜ਼ ਗਰੁੱਪਸ। ਤੇ ਉਹਨਾਂ ਨੂੰ ਹੋਰ ਕੀ ਮਿਲਿਆ, ਇੱਕ ਪੂਅਰ ਕਮਿਊਨੀਕੇਸ਼ਨ ਹੋ ਰਿਹਾ ਹੈਗਾ ਇਹਨਾਂ ਗਰੁੱਪਸ ਵਿੱਚ। ਕਾਲਜਿਸ ਹਾਊਐਵਰ ਜੰਪਡ ਇਨ ਟੂ ਨੰਬਰ ਆਫ ਸਟ੍ਰੈਟਜੀਜ਼, ਸਟ੍ਰੈਟਜੀ ਮਿਲ ਗਈ ਆਪਣੇ, ਕਹਿੰਦੇ ਜੰਪ ਕੀਤਾ ਉਹਨਾਂ ਨੇ ਨੰਬਰ ਆਫ ਸਟ੍ਰੈਟਜੀਜ਼ ਬੇਸਡ ਲਾਰਜਲੀ ਔਨ ਕਾਹਦੇ 'ਤੇ ਕਰਦੀਆਂ, ਵੱਡੇ ਪੱਧਰ 'ਤੇ ਬੇਸਡ ਕਾਹਦੇ 'ਤੇ ਹੈ, ਐਕਸਪੀਰੀਅੰਸ 'ਤੇ ਵੀ ਹੈ, ਐਕਸਟੈਂਟ 'ਤੇ ਵੀ ਹੈ, ਕਾਮਨ ਸੈਂਸ 'ਤੇ ਵੀ ਹੈ। ਪਬਲੀਕੇਸ਼ਨ ਆਫ ਦੀਜ਼ ਵੀਗਨ, ਜਿਹੜਾ ਕਿ ਇਹਦੇ ਬਾਰੇ ਪਬਲੀਕੇਸ਼ਨ ਹੋਇਆ ਪਹਿਲਾਂ ਉਹਦੇ 'ਤੇ ਵੀ ਹੈ, ਇਹ ਡਾਟੇ 'ਤੇ ਵੀ ਹੈ। ਅਤੇ ਉਹਨਾਂ ਨੇ ਹੋਰ ਕੀ ਚੀਜ਼ਾਂ ਦਿੱਤੀਆਂ ਐਡ ਕੀਤੀਆਂ ਵਿੱਚ, ਐਕਸਪੀਰੀਅੰਸ ਵੀ ਹੈ, ਕਾਮਨ ਸੈਂਸ ਵੀ ਹੈ, ਐਕਸਟੈਂਟ ਵੀ ਹੈ। ਇੱਥੇ ਆਪਾਂ ਨਾਲ ਕੀ ਅਨਸਰ ਬਣਦਾ ਹੈਗਾ, ਜੰਪਡ ਇਹ ਤਾਂ ਬਣਦਾ ਹੀ ਨਹੀਂ, ਕੋਈ ਤੁੱਕ ਨਹੀਂ ਬਣਦੀ ਪਈ। ਵੇਅਰ ਬੇਸਡ ਵਰ ਬੇਸਡ ਔਨ ਸਮਥਿੰਗ ਅਦਰ ਦੈਨ ਡਾਟਾ, ਡਾਟੇ ਤੋਂ ਹੋਰ ਵੀ ਕੁਛ ਬਹੁਤ ਚੀਜ਼ਾਂ ਨੇ ਬੇਸਡ ਕਰਦੀਆਂ, ਔਨ ਸਮਥਿੰਗ ਅਦਰ ਦੈਨ ਡਾਟਾ, ਡਾਟੇ ਤੋਂ ਅਲੱਗ ਹੋਰ ਵੀ ਕਈ ਚੀਜ਼ਾਂ ਨੇ ਉਹਦੇ 'ਤੇ ਬੇਸ ਕਰਦੀਆਂ। ਔਰ ਔਨ 13 ਆਨਸਰ, ਮੇਨ ਸਟ੍ਰੈਟਜੀ ਟੂ ਇੰਪਰੂਵ ਅਟੈਂਸ਼ਨ ਇੰਕਲੂਡ, ਮੇਨ ਸਟ੍ਰੈਟਜੀ ਕੀ ਹੈ ਜਿਹੜੀ ਇੰਪਰੂਵ ਕਰਦੀ ਹੈ ਅਟੈਂਸ਼ਨ, ਕੀ ਇੰਕਲੂਡ ਹੈ ਉਹਦੇ 'ਚ। ਕਹਿੰਦਾ ਮੇਨ ਸਟ੍ਰੈਟਜੀ ਆਪਾਂ ਨੂੰ ਮਿਲ ਗਿਆ, ਟਰਾਈ ਟੂ ਆਊਟਲਾਈਨ ਇਨ ਦਾ ਲਿਟਰੇਚਰ ਐਜ ਸਮਰਾਈਜ਼ਡ ਦੀਜ਼ ਇੰਕਲੂਡ, ਇੰਕਲੂਡ ਕਰਦੀ ਹੈ ਸ਼ੋਰਟਿੰਗ ਐਕਟੀਵਿਟੀ ਅਰਾਊਂਡ ਐਂਟਰੀ ਟੂ ਇੰਸ਼ੋਰ ਬੈਸਟ ਫਿੱਟ, ਜਿਹੜੀ ਬੈਸਟ ਫਿੱਟ ਨੂੰ ਇੰਸ਼ੋਰ ਕਰਦੀ ਹੈ। ਸਪੋਰਟਿੰਗ ਐਕਟੀਵਿਟੀ ਜਿਹੜੀ ਸਪੋਰਟ ਕਰਦੀ ਹੈ ਇੰਕਲੂਡਿੰਗ ਚਾਈਲਡ ਕੇਅਰ, ਚਾਈਲਡ ਕੇਅਰ ਹੋ ਗਈ ਇੱਕ ਸਪੋਰਟਿੰਗ ਐਕਟੀਵਿਟੀ, ਚਾਈਲਡ ਕੇਅਰ, ਫਾਈਨੈਂਸ਼ੀਅਲ ਸਪੋਰਟ ਐਂਡ ਇਨਰਿਚਮੈਂਟ, ਲਰਨਰ ਸਪੋਰਟ, ਕਨੈਕਟਿੰਗ ਐਕਟੀਵਿਟੀਜ਼ ਟੂ ਸਟਰੈਂਥਨ ਦ ਰਿਲੇਸ਼ਨਸ਼ਿਪ ਬਿਟਵੀਨ ਦਾ ਕਾਲਜਿਸ, ਕੀ ਰਿਲੇਸ਼ਨਸ਼ਿਪ ਆ ਉਹਨਾਂ ਦਾ ਕਾਲਜ ਦੇ ਵਿੱਚ, ਕਾਲਜ ਦੇ ਅਤੇ ਸਟੂਡੈਂਟਸ ਦਾ, ਠੀਕ ਹੈ। ਐਕਟੀਵਿਟੀ ਟੂ ਸਟਰੈਂਥਨ, ਐਕਟੀਵਿਟੀ ਉਹ ਐਕਟੀਵਿਟੀਜ਼ ਜਿਹੜੀ ਕਿ ਮਜ਼ਬੂਤ ਕਰਨ ਰਿਲੇਸ਼ਨ ਕਾਲਜ ਅਤੇ ਸਟੂਡੈਂਟ ਦਾ, ਇਨਕਲੂਡਿੰਗ ਮੋਨੀਟਰਿੰਗ ਐਂਡ ਟਟੋਰੀਅਲ ਐਕਟੀਵਿਟੀ ਟੂ ਟਰਾਂਸਫੋਰਮ ਦ ਸਟੂਡੈਂਟ, ਐਕਟੀਵਿਟੀਜ਼ ਆ ਜਿਹੜੀਆਂ ਟਰਾਂਸਫੋਰਮ ਕਰਨ ਸਟੂਡੈਂਟਸ ਨੂੰ, ਇਨਕਲੂਡ ਰੇਜਿੰਗ ਦਾ ਐਕਸਪੈਕਟੇਸ਼ਨ ਅਤੇ ਉਹਨਾਂ ਦੀ ਐਕਸਪੈਕਟੇਸ਼ਨ ਹੈ ਜਿਹੜੀ ਰੇਜ਼ ਹੋ ਜੇ, ਐਂਡ ਸਟੱਡੀ ਕਰੀਅਰ ਡਿਵੈਲਪਰ ਸਪੋਰਟ ਐਂਡ ਟਟੋਰੀਅਲ ਟਟੋਰੀ। ਬੇਸਿਕਲੀ ਕੀ ਗੱਲ ਕੀਤੀ ਗਈ ਹੈ ਕਿ ਕਾਲਜ ਅਤੇ ਸਟੂਡੈਂਟ ਦਾ ਜਿਹੜਾ ਰਿਲੇਸ਼ਨ ਵਧੀਆ ਹੋਵੇ, ਕੀ ਐਕਟੀਵਿਟੀਆਂ ਕਰਵਾਉਣ, ਉਹ ਕਿ ਟਰਾਂਸਫੋਰਮ ਹੋਵੇ ਸਟੂਡੈਂਟ ਜਿਹੜਾ ਟਰਾਂਸਫੋਰਮ ਹੋਵੇ, ਅਤੇ ਐਕਸਪੈਕਟੇਸ਼ਨ ਜਿਹੜੀ ਵਧਣ, ਅਤੇ ਕਰੀਅਰ ਡਿਵੈਲਪਮੈਂਟ ਸਪੋਰਟ ਐਂਡ ਚੇਂਜ ਕੀ ਹੋਵੇ, ਸਟੂਡੈਂਟ ਦੀ ਟਰਾਂਸਫੋਰਮ ਵਧੇ ਅਤੇ ਐਕਸਪੈਕਟੇਸ਼ਨ ਜਿਹੜੀ ਉਹਦੀ ਰੇਜ਼ ਹੋਵੇ ਸਟੂਡੈਂਟ ਦੀ। ਮੇਨ ਸਟ੍ਰੈਟਜੀ ਇੰਪਰੂਵ ਅਟੈਂਸ਼ਨ ਇੰਕਲੂਡ, ਬੈਸਟ ਫਿਟ ਤਾਂ ਹੈਗੀ ਹੈ, ਹੋਰ ਵੀ ਸੀਗੀਆਂ ਬਹੁਤ। ਐਕਟੀਵਿਟੀ ਟੂ ਸਪੋਰਟ, ਜਿਹੜੀ ਐਕਟੀਵਿਟੀਜ਼ ਆ ਜਿਹੜੀਆਂ ਸਪੋਰਟ ਕਰਨ, ਐਕਟੀਵਿਟੀਆਂ ਦੀ ਗੱਲ ਹੋਈ ਸੀ ਨਾ, ਅਤੇ ਇਹ ਵੀ ਇੱਕ ਬੈਸਟ ਫਿਟ ਵੀ ਐਕਟੀਵਿਟੀ ਦੇ ਵਿੱਚ ਸੀਗਾ। ਐਕਟੀਵਿਟੀ ਟੂ ਸਪੋਰਟ ਐਂਡ ਟਰਾਂਸਫੋਰਮ ਦੀ ਸਟੂਡੈਂਟ, ਸਪੋਰਟ ਵੀ ਕਰੇ ਸਟੂਡੈਂਟ ਨੂੰ ਅਤੇ ਟਰਾਂਸਫੋਰਮ ਵੀ ਕਰੇ। ਇੱਥੋਂ ਆਪਣਾ ਆਨਸਰ ਹੈਗਾ ਬੀ, 14th। ਸੋ ਥੈਂਕਸ ਫੋਰ ਵਾਚਿੰਗ ਦਿਸ ਵੀਡੀਓ, ਕੀਪ ਵਾਚਿੰਗ ਦੀਸ ਟਾਈਪ ਆਫ ਵੀਡੀਓਜ਼ ਟੂ ਅਪਲਿਫਟ ਯੂਅਰ ਇੰਗਲਿਸ਼ ਲੈਵਲ ਐਜ਼ ਵੈਲ ਐਜ਼ ਯੂਅਰ ਰੀਡਿੰਗ ਸਕਿੱਲਸ। ਸੋ ਥੈਂਕਸ।